ਸਸਕਵੀ ਜੀ ਸਾਰੇ ਵੀਰਾਂ ਨੂੰ ਸੰਦੀਪ ਡੇ ਫਨ ਤੁਹਾਡਾ ਬਹੁਤ ਬਹੁਤ ਵੈਲਕਮ ਹੈ ਜੀ। ਤੇ ਵੀਜੇ ਜੀ ਆਪਣੀ ਵਿਜਿਟ ਹੈਗੀ ਆ ਪਿੰਡ ਥਰੀਵਾਲ ਜ਼ਿਲ੍ਹਾ ਅੰਮ੍ਰਿਤਸਰ ਪੈਂਦੇ ਤਹਿਸੀਲ ਮਜੀਠਾ। ਫੌਜੀ ਸਾਹਿਬ ਪਹੁੰਚ ਚੁੱਕੇ ਫੌਜੀ ਸਾਹਿਬ ਕੋਲ ਜੀ। ਅੱਜ ਹੀ ਫੌਜੀ ਸਾਹਿਬ ਕੋਈ 5-6 ਲੱਖ ਪਸ਼ੂ ਸੇਲ ਆ, ਚੰਗੀਆਂ ਵੱਡੀਆਂ ਵੈੜਾਂ। ਤੇ ਆਓ ਹੁਣ ਬਾਈ ਜੀ ਨੇ ਗੱਲਬਾਤ ਕਰੀਏ, ਇਹਨਾਂ ਪ੍ਰਾਈਸ ਕੀ ਆ, ਕੀ ਮਿਲ ਕਰ ਕੋੜਾ। ਉਸ ਤੋਂ ਪਹਿਲਾਂ ਵੀਜੀ ਰਿਕੁਐਸਟ ਕਰਾਂ, ਤੋਂ ਪਹਿਲਾਂ ਇੱਥੇ ਆ ਕੇ ਚਵਾਈ ਕਰੋ, ਪਾਸ ਕਰੋ, ਪੂਰੀ ਤਰ੍ਹਾਂ ਖਰੀਦੋ। ਬਾਬਾ ਜੀ ਇਹ ਬੇਨਤੀ ਕਰ ਦਿੰਦੇ ਹਾਂ ਕਿ ਚਵਾਈ ਜ਼ਰੂਰ ਕਰਿਆ ਕਰੋ, ਨਾਲੇ ਵੀਡੀਓ ਮਾਤਾ ਸ਼ੇਅਰ ਕਰ ਦਿਆ ਕਰੋ। ਚਲੋ ਗਾਹਾਂ ਕਿ ਵੀਜ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਹੋਣੇ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਸੰਦੀਪ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਫਤਿਹ ਸਾਰੀ ਸੰਗਤ ਨੂੰ ਜੀ। ਹੋਰ ਸੁਣਾਓ ਬਾਈ ਜੀ, ਕਿਰਪਾ ਮਹਾਰਾਜ ਜੀ ਬਾਬੇ ਨਾਲ। ਕਿਵੇਂ ਚੱਲਦਾ ਕੰਮ? ਕੰਮ ਬੜਾ ਵਧੀਆ ਬਾਈ ਜੀ। ਹਰ ਕਾ ਵੀਡੀਓ ਥੋੜੀ ਜਿਹੀ ਲੇਟ ਹੋ ਗਈ। ਚਲੋ ਕੋਈ ਨਹੀਂ, ਚੱਲੀ ਜਾਂਦਾ ਜੀ। ਜਰਾ ਤੁਸੀਂ ਵੀ ਥੋੜੇ ਬਿਜੀ ਰਹੇ। ਮੈਂ ਵੀ ਜੇ ਮਾਲ ਆਉਂਦਾ ਤੇ ਰੋਕ ਲੈ ਜਾਂਦੇ ਭੈਣ ਭਰਾ। ਕੱਲ ਵੀ ਹੈਗਾ ਸੀ ਮਾਲ। ਹਾਂਜੀ ਜੀ, ਤੁਸੀਂ ਫਿਰ ਪਹਿਲਾਂ ਕਹਿੰਦੇ ਆਉਣਾ, ਮੁੜ ਕੇ ਨਾ ਆਏ। ਬਿਲਕੁਲ, ਅੱਜ ਵੀ ਜ਼ੋਰ ਸ਼ੋਰ ਚੱਲਣ ਡਿਆ ਇਹ। ਠੀਕ, ਉਹਦਾ ਕਰਕੇ ਤੁਹਾਨੂੰ ਪਤਾ ਹੀ ਆ ਵੀ ਗਾਹਕ ਜਿਹੜੇ ਆ ਫੋਨ ਕਰੀ ਜਾਂਦੇ ਵੀਡੀਓ ਮੈਂ ਅੱਜ ਨਹੀਂ ਪਾਉਣੀ। ਅੱਛਾ, ਵੀਡੀਓ ਹੁਣ ਪਾਵਾਂਗੇ। ਮੈਂ ਕਿਹਾ ਬਾਈ ਸੰਦੀਪ ਆਉ ਤੇ ਫੇਰ। ਚਲੋ, ਅੱਜ ਕਿੰਨੀ ਹੈ ਬਾਈ ਜੀ ਫਿਰ? ਗਾਵਾਂ ਤਾਂ ਆਪਣੇ ਕੋਲ 5 ਆ ਸੰਦੀਪ ਸਿੰਘ। ਹਾਂਜੀ, ਸਾਡੀ 1 ਨੰਬਰ ਤੇ ਗਾਂ ਆ। ਹਾਂ ਹਾਂ, ਤੁਹਾਨੂੰ ਵੀਡੀਓ ਬਣਾਉਂਦੇ ਨੇ ਨਾ ਚਿਰ ਹੋ ਗਿਆ। ਹਾਂਜੀ, ਉਦੋਂ ਗਰਲੈਂਡੋ ਦੀ ਗੱਲ ਕਰਦੇ ਸੀ ਭੈਣ ਭਰਾ ਵੀ ਗਰਲੈਂਡੋ ਨਸਲ, ਮੈਨੂੰ ਇਹ ਵੀ ਨਹੀਂ ਪਤਾ। ਅੱਛਾ, ਪਾੜੀਆਂ ਵੀ ਬਾਈ ਸਾਹਿਬ ਕਹਿੰਦਾ ਮੈਨੂੰ ਗਾਂ ਵੇ। ਹਾਂਜੀ ਜੀ, ਨਸਲ ਦਾ ਨਹੀਂ ਮੈਨੂੰ ਪਤਾ ਕੀ ਆ, ਪਰ ਇਹ ਵੇਖ ਲਓ ਵੀ ਐਡੀ ਗਾਂ ਹੁੰਦੀ ਆ। ਮੇਰੇ ਹਿਸਾਬ ਨਾਲ ਮੰਡੀ 'ਚ ਵੀ ਕਦੇ ਇੱਕ ਅੱਧੀ ਉੱਤਰ। ਗਾਵਾਂ ਤਾਂ ਵੱਡੀਆਂ ਹੁੰਦੀਆਂ, ਬਹੁਤ ਬਹੁਤ ਭਰਾ। ਇਹ ਵੀ ਤੁਹਾਡੇ ਇਲਾਕੇ ਮੈਂ ਚੰਗੀ ਵੇ ਮੰਨੀ ਤੁਮਨੀ ਵੇੜਾ। ਹਾਂਜੀ ਹਾਂ, ਤੇ ਕਿੰਨਾ ਦੁੱਧ ਹੈ ਬਾਈ ਜੀ? ਦੁੱਧ ਕੱਲ ਦੀ ਸੂਈ ਕੰਦੀ ਸਾ 20 ਕਿਲੋ ਬੋਲਾ ਹੋਊਗਾ, ਪਰ ਆਪਾਂ ਕਹਿੰਦੇ 17-18 ਕਿਲੋ। ਅੱਛਾ, ਸਾਫ ਹੀ ਕੀਤੀ ਲੈ। ਬੱਛਾ ਮਗਰਾ ਹਨਾ? ਬੱਛੀ ਬੱਛੀ ਜੀ। ਬੱਛੀ ਕਿਹੜਾ ਟੀਕਾ ਭਰਾ ਤਾ? ਬੱਛੀ ਕਹਿੰਦੇ ਸਾਈਵਾਲ ਟੀਕਾ, ਗਲਤ ਲਾ। ਲੋ ਜੀ, ਵੱਡੀ ਵੇੜਾ ਚੈੱਕ ਕਰ ਲਓ, ਗੁਰਲੈਂਡ ਲਾ ਲਓ। ਹੈ ਭਾਜੀ ਸਾਹਿਬ, ਜੋ ਮਰਜ਼ੀ ਲਾ ਲਓ, ਤੁਹਾਡੇ ਸਾਹਮਣੇ ਆ ਕਿ ਨਹੀਂ ਜੀ? ਇਹੋ ਜਿਹਾ ਥਾਣ ਇਹ ਤਾਂ ਕੱਦ ਵੇਖ ਲਓ ਵੀ, ਉਹਦੇ ਟਰੈਕਟਰ ਲਾ ਕੇ ਖਿਲਾਰਨਾ, ਟਰੈਕਟਰ ਜਿੱਦੀ ਆ। ਆਂ ਦੋ ਜੀ, ਆਂ ਦੋ। ਨਹੀਂ ਠੀਕ ਹੈ, ਨਸਲ ਨਸਲ ਹੀ ਬੜੀ ਹੈ ਜੀ, ਪੂਰੀ ਨਸਲ ਆ ਜੀ, ਚੰਗੀ ਪਾਲੀ ਪੁਲੀ ਆ ਜੀ। ਦੇਖਾ ਇਹੋ ਜੀਆਂ ਗਾਵਾਂ ਸਾਂਭਣੀਆਂ ਵਾ, ਨਾ ਤੇ ਕਿਸੇ ਦੇ ਖਲਾਈ ਦਾ ਵੜਾ ਹੈਗਾ ਜੀ, ਨਾ ਕੋਈ ਮਾੜਾ ਬੰਦਾ ਇਹੋ ਜੀ ਗਾਂ ਤਿਆਰ ਹੀ ਕਰ ਸਕਦਾ। ਦੇਖ ਗਾਂ ਨੂੰ ਥਣ ਲੱਗਾ, ਜਿੱਦਾਂ ਤੁਸੀਂ ਕਹਿ ਦਿੰਦੇ ਜੋ ਕਿਹੜਾ ਸੁੰਬਾ ਥਣ, ਸੁੰਬਾ ਗਲਾਸ ਗਲਾਸ ਹੀ ਮੁੱਦੇ ਵੱਜੇ ਆ ਜੀ, ਇਹਦੇ ਪਾਵੇ ਵਰਗਾ ਥਣ ਲੱਗਾ। ਆਜ ਆਜ ਆਜ, ਪਾਵੇ ਵਰਗਾ ਥਣ ਲੱਗਾ ਲੱਗਾ ਰਹਿ ਤੇ ਫਿਰ ਬੋਲੋ ਫਿਰ ਰੇਟ। ਸੰਦੀਪ ਸਿੰਘ, ਰੇਟ ਜੀਤ ਕਰਦਾ ਵੀ ਗਾਂ ਦਾ 1.5 ਲੱਖ ਮੰਗ ਲਈ, ਪਰ ਤੁਸੀਂ ਕਹਿ ਮੰਗਿਆ ਵਿਕ ਜਾਂਦੀ ਗਾਂ ਦੁੱਧ ਕੱਢ ਦੋ 40 ਕਿਲੋ। ਅੱਛਾ, ਅਸੀਂ 30 ਕਿਲੋ ਦੀ ਗਰੰਟੀ ਦਿੰਦੇ। ਠੀਕ ਆ, ਬਾਕੀ ਪਤਾ ਕੀ ਭੈਣ ਭਰਾ, ਵੇਖੋ ਹਰ ਇੱਕ ਨੇ ਜਿਹੜਾ ਇਹਦੇ ਲਾਗੇ ਖਲੋ ਗਿਆ ਆ ਕੇ ਉਹ ਨਹੀਂ ਛੱਡਦਾ। ਠੀਕ ਆ, ਵੀਡੀਓ 'ਚ ਤੁਹਾਨੂੰ ਪਤਾ ਜਿਹੜਾ ਵੱਡਾ ਡੰਗਰ ਹੁੰਦਾ ਉਹ ਛੋਟਾ ਦੀਦਾ। ਹਾਂਜੀ, ਜਿਹੜਾ ਛੋਟਾ ਡੰਗਰ ਉਹ ਵੱਡਾ ਦਿਖਣ ਦਾ। ਬਿਲਕੁਲ ਭਾਜੀ, ਜਿੱਡੀ ਇਹ ਕਰਮਾਂ ਵਾਲੀ ਗਾਂ ਵਾ ਐਡੀ ਘਰ ਘਰ ਨਹੀਂ ਪਲਦੀ। ਚਲੋ ਉਹਨਾਂ ਸਭਾਈ ਕੀਤੀ, ਉਹਨਾਂ ਵੀ ਮੁੱਲਾਂ ਹੀ ਵੇਚੀ ਆ ਜੀ। ਠੀਕ ਆ, ਸੰਦੀਪ ਸਿੰਘ ਜੀਤ ਕਰਦਾ 1.5 ਹੀ ਮੰਗਣ ਨੂੰ, ਹੁਣ ਤੂੰ ਦੱਸ ਕਿੰਨਾ ਮੰਗੀ ਹੈ? 1.20 ਮੁੱਲ ਕਰ ਦਿੰਦੇ, ਜ਼ਿਆਦਾ ਹੈ ਜੇ ਵੀ ਜ਼ਿਆਦਾ ਤਾਂ ਤੂੰ ਦੱਸ ਦੇ ਫਿਰ ਕਿੱਡੇ ਜਾਏਗੀ। ਪੂਰੇ ਜਾਣ ਦੋ, ਪੂਰੇ ਦੀ ਸੰਦੀਪ ਸਿਆ ਗਾਂ ਨਹੀਂ ਪੂਰੇ ਦੀ ਦੇਣ ਵਾਲੀ, ਪਰ ਤੁਸੀਂ ਦੇ ਦੇਣੀ ਹੈ। ਪਿਆਰ ਆ, ਦੇ ਦੇਣੀ, ਤੇਰਨਾ ਵੀ ਪਿਆਰ ਆ ਤੇ ਅਸੀਂ ਵੀ ਆਨੇ, ਜੇ ਸਾਨੂੰ ਮਿਲੀ ਆ ਨਾ ਤੇ ਕਰਮ ਵਾਲੇ ਭਾਵੇਂ ਵਪਾਰੀ ਵੀ ਖੜ ਕੇ ਗਾਂ ਵੇਚ ਲੈ ਵਿਕੂਗੀ। ਚਲੋ ਗਰੰਟੀ ਨਾ, ਠੀਕ ਆ, ਬਾਕੀ ਚਵਾਈ ਵੇਖਣੀ ਆ ਤੇ ਵੇਖ ਕੁੜੀਏ ਮੈਨੂੰ ਕੀ ਲੱਗੀ। ਹੁਣ ਤੇ ਚਲੋ ਬੱਚਾ ਗਾੜੀ ਬੱਚਾ ਵਾ, ਇਹ ਨਹੀਂ ਗੱਲ ਵੀ ਗਾਂ ਸੀਲ ਨਾ ਹੋਵੇ। ਨਹੀਂ ਠੀਕ ਜੀ, ਹੈ ਨਹੀਂ ਠੀਕ ਹੈ ਜੀ, ਜਿਹੜਾ ਡੰਗਰ ਆ ਚਵਾਈ ਦਾ ਤੇ ਪੂਰਾ ਵਧੀਆ ਹੋਵੇ। ਬਿਲਕੁਲ ਜੀ, ਬਿਲਕੁਲ, ਬਸ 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 ਕਰੋ। ਚਲੋ ਬਾਕੀ ਇਹੋ ਜਿਹਾ ਥਾਣ ਨਹੀਂ ਹੁੰਦਾ ਕਰਮ ਵਾਲਾ। ਠੀਕ, ਆ ਜਾਓ, ਇਹ ਵੀ ਸੂਈ ਆ, ਇਹ ਕੱਲ ਦੀ ਸੂਈ ਸੀ। ਬੱਛੀ ਮਗਰਾ, ਇਹਦੇ ਮਗਰ ਬੱਛਾ ਬਾਈ ਜੀ, ਇਹਦੇ ਮਗਰ ਬੱਛਾ। ਲਓ ਜੀ, ਇਹ ਵੀ ਚੈੱਕ ਕਰੋ, ਕੱਦ ਪੁੱਤ ਵੇਖ ਲਓ, ਇਹ ਤਾਂ ਇਹਦੇ ਲੈਵਾ ਵੈੜ ਵੀ ਚੰਗੀ ਹੈ ਜੀ। ਕਿੰਨਾ ਬਾਈ ਇਸ ਟਾਈਮ ਬੋਲਾ? ਇਹ ਰਾਤ ਦੀ ਸੂਈ ਬਾਈ, ਮੇਰੇ ਕੋਲ ਸੂਈ ਜੇ ਜੇਰ ਸੁੱਟੀ ਫੁੱਲ। ਹਾਂਜੀ, ਮੇਰੇ ਗਾਂ ਚੋਈ ਜੇ 5-7 ਕਿਲੋ। ਅੱਛਾ, ਝੂਠ ਨਹੀਂ ਬੋਲਣਾ, ਸ਼ਾਮਾਂ ਨੂੰ ਗਾਂ ਦੇ 7, ਸ਼ਾਮਾਂ ਨੂੰ ਦੇ 8। ਹਾਂਜੀ, ਰਾਤ ਦੀ ਸੂਈ ਹੈ। ਠੀਕ ਆ, ਚਵਾਈ 1 ਨੰਬਰ ਵੰਗਾ ਲੈ ਕੇ ਗਾਂ ਨੇ ਮਿਲਣਾ ਜੇ ਪਹਿਲਾਂ ਦੱਸ ਦਈਏ। ਬਾ ਠੀਕ ਆ, ਨਿਆਣਾ ਪਾ ਕੇ ਚੋਣੀ ਪੈਣੀ ਹੈ ਜੀ। ਹਾਂਜੀ, ਬਾਈ ਨੂੰ ਲੱਤ ਨਹੀਂ ਮਾਰੂਗੀ ਜੇ ਬਾਲਟੀ ਨੂੰ ਲੱਤ ਮਾਰੇ ਤਾਂ ਵੀ ਮੇਰੀ। ਚਲੋ ਠੀਕ ਆ, ਬਾਕੀ ਦੁੱਧ ਸੁਨੀਲ ਸਿੰਘ ਪਾਏ ਦਾ ਵਾ, ਕੱਦ ਪੁੱਤ ਦੇ ਲੇਵੇ ਵੇ ਤੇ ਥਾਣ ਚਵਾਈ ਇਹਨੂੰ ਜੇ ਇੱਕ ਦਿਨ ਨਿਆਣਾ ਪਾ ਕੇ ਚਵਾਈ ਕਰਦਾ ਤੇ ਉਸ ਤੋਂ ਵੀ ਜ਼ਿਆਦਾ ਤਗੜੀ ਹੋਵੇ। ਠੀਕ ਆ, ਬੋਲੋ ਬਾਈ ਜੀ ਫਿਰ ਇਹਦਾ ਰੇਟ। ਵਾਹ, ਦੂਜਾ ਸੁਨੀਲ ਭਾਈ ਮੁੱਲ ਜੈ ਜੀ, ਜੈ ਜੀ। ਦੁੱਧ ਕੱਢ ਦੂਗਾ 25 ਕਿਲੋ, ਪਰ ਅਸੀਂ ਕਹਿੰਦਾ ਚਲੋ 20 ਆਰਾਮ ਨਾਲ ਦੇ ਦੂ, 20 ਕਿਲੋ ਦੁੱਧ ਜਿਹੜਾ ਬਿਲਕੁਲ ਮਜ਼ੇ ਨਾਲ ਦੇ ਦੂ। ਹਾਂਜੀ, ਮੁੱਲ ਤਾਂ ਸੰਦੀਪ ਸਿੰਘ ਭਾਵੇਂ 70 ਕਰ ਲਾ, ਭਾਵੇਂ 65 ਕਰ ਲਾ, 60,000 ਦੀ ਗਾਂ ਲੈਣਾ। ਨਹੀਂ ਸੰਦੀਪ ਸਿੰਘ, ਬਹੁਤ ਇੱਦਾਂ ਨਾ ਕਰਿਆ ਕਰ,
ਤੇਰੇ ਛੱਡ ਦੋ ਜਾਣਦਾ ਜਾਣਦਾ ਹਰਿਆਣੇ ਤੋਂ ਇੱਕ ਉਹ ਗਾਂ ਤੇ ਕੇ ਗਾਂ ਬੜੇ ਬੰਦੇ ਵਿਚਾਰਾ ਫੋਨ ਕੀਤੇ ਮੈਂ ਅੱਜ ਨਹੀਂ ਭਾਜੀ ਕੋਈ ਨਹੀਂ ਮੈਂ ਸਵੇਰੇ ਲੈ ਜਾ ਬਸ ਠੀਕ ਆ 3000 ਘੱਟ ਸਬਜ਼ੀ ਜੇ ਬਹੁਤਾ ਤੰਗ ਚਲੋ ਠੀਕ ਅੱਛਾ ਜੀ ਤੇ ਮਗਰ ਭਾਈ ਬਸ ਸ਼ਾਮ ਹੋਰ ਇਹ ਸੂਈ ਹੈ ਜੀ ਅੱਜ ਹੀ ਰਾਤ ਦੀ ਅੱਛਾ ਜੀ ਇਹ ਸਵੇਰੇ ਲਈ ਹੈ ਕੇ ਗਾਂ ਤੇ ਕੋ ਮਨੇਰੇ ਅੱਜ ਅੱਛਾ ਜੀ ਰਾਤ ਦੀਆਂ ਡੱਕੀਆਂ ਸੀ ਜੀ ਠੀਕ ਆ ਸਵੇਰੇ ਜਾ ਕੇ ਮੈਂ ਤੋਰੋ ਜੀ ਤੇ ਦੁੱਧ ਕਿੰਨਾ ਜੀ ਇਹ ਕੁਛ ਨਹੀਂ ਸਰ ਸਵੇਰੇ ਰਾਤ ਹੀ ਸੂਈ ਗਾਂ ਕੋ ਦੁੱਧ ਅਸੀਂ 7 ਕਿਲੋ 6 ਕਿਲੋ ਸਵੇਰੇ ਚੋਇਆ ਜੀ ਹਾਂਜੀ ਹੁਣ ਵੀ 7 ਦੇ ਦੇ 6 ਦੇ ਤਾਜੀ ਬਿਲਕੁਲ ਉਹ ਨਾੜੂ ਨਾਲ ਰਾਤ ਦੀ ਸੂਈ ਜੇਰ ਦੀ ਗਰੰਟੀ ਹੈ ਉਹਨਾਂ ਕੋਲ ਮੱਛੀ ਜੀ ਮੱਛੀ ਮਗਰੇ ਪੂਰਾ ਫਾਇਦਾ ਐਚਐਫ ਪਿਓਰ ਜੀ ਲੋ ਜੀ ਮੱਛੀ ਮਗਰਾ ਗਈ ਤੇ ਪੂਰਾ ਫਾਇਦਾ ਤੁਹਾਡਾ ਅੱਜ ਬਾਈ ਉਤਰਿਆ ਨਹੀਂ ਗੱਡੀ ਚੋਂ ਆਂਦਾ ਸੀ ਵੱਡੇ ਵੱਡੇ ਲੇਵੇ ਵਾਲੀਆਂ ਫੌਜੀਆਂ ਲਿਆ ਅਗਲੀ ਯਾਰ ਨੂੰ ਐਰ ਵੱਡੇ ਵੱਡੇ ਲੇਵੇ ਵਾਲੀਆਂ ਆ ਗਈਆਂ ਜੀ ਆ ਜੀ ਆਂਦ ਕਰਾਂ हां जी ਦੁੱਧ ਤੇ ਉਹਨਾਂ ਨੇ ਦੱਸਿਆ ਇਹਦਾ 30 ਕਿਲੋ हां जी ਪਰ ਪਤਾ ਚੱਕਰ ਕੀ ਵਪਾਰੀ ਨੂੰ ਅਗਲੇ ਪਾਉਂਦੇ ਰੱਸਾ ਜੇ ਅਸੀਂ 30 ਦੱਸਦੀਆਂ 2 ਕਿਲੋ ਘੱਟ ਕੱਢਦਾ ਤੇ ਫੇਰ ਅਗਲੇ ਕਹਣਾ ਲੈ ਯਾਰ ਤੁਸੀਂ 30 ਦੱਸਿਆ हां जी ਬਿਲਕੁਲ ਨਾੜੂ ਦਿੱਲਾ ਵੇਖੋ ਅੱਜ ਰਾਤ ਦੀ ਸੂਈ ਪਤਾ ਲੱਗ ਗਿਆ ਠੀਕ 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 ਤੇ ਵੱਛੀ ਦੁੱਧ ਦੇ ਦੇਗੀ ਮੇਰੇ ਖਿਆਲ ਨਾਲ ਮੌਸਮ ਚੰਗਾ 25 ਕਿਲੋ ਤੇ ਆਰਾਮ ਨਾਲ ਚਾਹੀਦਾ हां जी ਮੁੱਲ ਤੇ ਸੰਦੀਪ ਸਿੰਘ ਦਾ ਜੀ ਕਰਦਾ 70 ਕਰ ਲਈਏ 65 ਕਰ ਲਈਏ ਇਹ ਵੀ 60 ਦੀ ਜਾਣ ਦੇਣੀ ਔਰ ਨਹੀਂ ਜਾਣ ਜਾਣ ਤੇ ਨਹੀਂ ਹਾਂ ਜਾਣ ਪੱਛੀ ਬੜੀ ਚੰਗੀ ਸੰਦੀਪ ਸਿੰਘ ਤੋ ਆਜ ਉਹਦਾ ਤੇ ਨੂੰ ਪਤਾ ਹੀ ਆ ਕਰਮਾਂ ਵਾਲੀਆਂ ਦਾ ਚਲੋ ਮਾਰਾ ਸੁੱਖ ਰੱਖੇ ਹਾਂਜੀ ਜਿਹੜੀ ਗਾਂ ਆਪਾਂ ਲੈਣੀ ਥੋੜੀ ਜੀ ਚਵਾਈ ਦੀ ਚੰਗੀ ਲੈਣੀ ਦਿੱਤੇ ਨੂੰ ਜਿਹੜੀ ਯਾਦ ਦਾ ਪਤਾ ਤੇ ਆ ਸੀਲ ਦੇ ਚਵਾਈ ਹੈ ਮੋਟਰ ਹਾਂ ਮੋਟਰ ਹੀ ਮੋਟਰ ਜੇ ਮੋਟਰ ਤੋਂ ਬਗੈਰ ਹੋਵੇ ਤੇ ਗੱਲ ਕਰੇ ਕੋਈ ਠੀਕ ਦਿਖੀ ਜਾਂਦੀ ਸੀ ਇਹਨੂੰ ਚਲੋ ਇਹ ਜੀ ਇਹ ਸੂਣ ਵਾਲੀ ਬਾਈ ਜੀ ਇਹ ਗੱਬਣਾ ਪਹਿਲਾ ਸੂਆ ਪਹਿਲਾ ਸੂਆ ਦਾ ਪਹਿਲਾ ਸੂਆ ਦਾ ਦਾ ਲੈ ਜਾਓ ਤੋਰੋ ਜੀ ਇਹ ਵੀ ਲੋ ਜੀ ਇਹ ਵੀ ਚੈੱਕ ਕਰੋ ਪਹਿਲਾ ਸੂਆ ਦਾ ਦਾ ਲੈ ਇਹਨੇ ਵੈੜ ਵੈੜ ਸੋਹਣੀ ਹੈ ਭਰਾ ਜੀ ਦਾਦੀ 15 ਲੈ ਜਾ ਹਣਾ ਭਾਜੀ 15 ਵੀ ਲੈ ਜਾ ਕੋਈ ਹਾਂ ਸਾਡੇ ਪਿਛਲੇ ਘਰ ਦੀ ਬਣੀ ਹਾਂ ਬਿਲਕੁਲ ਜੀ ਬਿਲਕੁਲ ਆਂਦ ਜੀ ਆਂਦ ਹਾਂ ਜੀ ਨਸਲ ਕੁਆਲਿਟੀ ਮਸ਼ੀਨ ਉੱਤਰ ਆਈ ਬਾ ਵੇਖੋ ਤੁਸੀਂ ਦੋ ਚੌਂ ਦਿਨਾਂ ਚ ਮਸ਼ੀਨ ਤੋਂ ਠੀਕ ਹੈ ਨਸਲ ਦੇ ਕੋਈ ਕਿੱਡੇ ਟਾਪ ਦੀ ਹੈ ਮਸਮੇ ਮਸਮੇ ਬੜੀਆਂ ਲਾਈ ਬੈਠੇ ਆ ਮਸਮੀਆਂ ਇਹ ਸਭ ਕੁਝ ਜਿਹੜਾ ਜਿੱਦਾਂ ਸਰਵਣ ਬਾਈ ਕਹਿੰਦਾ ਮਾਂ ਦਾ ਦੇ ਨਹੀਂ ਕੋ ਦੇ ਸਕਦਾ ਹਾਂਜੀ ਹਾਂਜੀ ਇਹ 4-5 ਮਰਲੇ ਥਾਂ ਸਾਡੀ ਮੰਮੀ ਨੇ ਕਦੀ ਸਾਨੂੰ ਸਬਜ਼ੀ ਮੋਲੀ ਚ ਲੈਣੀ ਅੱਛਾ ਰਿਸ਼ਤੇਦਾਰ ਵੀ ਰਾਜਦੇ ਜੇ ਹਾਂਜੀ 3-4 ਹੋ ਗਏ ਮਹੀਨੇ ਹੋ ਗਏ ਮਿਸਤਰੀ ਲੱਗਿਆ ਨੂੰ ਅੱਛਾ ਅਸੀਂ ਬੋਲਣੀ ਹੈ ਲਈ ਠੀਕ ਹੈ ਸਭ ਕੁਝ ਘਰੇ ਜੇ ਫਰੂਟ ਬਾਗ ਵੀ ਬਣਾ ਲਿਆ ਉਹਨੇ ਨਹੀਂ ਠੀਕ ਡੰਗਰ ਨਹੀਂ ਵੜਨ ਦਿੰਦੀ ਵੇ ਕਿੱਡਾ ਉਹਨੇ ਜਿਗਾੜ ਬਣਾਇਆ ਹਾਂ ਠੀਕ ਹੈ ਭਾਜੀ ਠੀਕ ਮਾਤਾ ਜੀ ਸਾਹਿਬ ਕਰਦੇ ਚਲ ਅਸੀਂ ਖਾਈ ਜਾਂਦੇ ਬੋਲੋ ਜੀ ਸੰਦੀਪ ਜੀ ਬੋਲਦੇ ਜੀ ਕਹਿੰਦਾ 50 ਕਰ ਲਈਏ ਵਸੀ ਦੇ ਦਾਂਗੇ 45000 ਬਿਲਕੁਲ ਨਿਕਲ ਜਾਂਦੇ ਨਹੀਂ ਇਹ ਦੋਨਾ ਘਟਾਈ ਜਾਣ ਦੋ ਜਾਣ ਦੋ ਹਾਂ ਜੀ ਜਾਣ ਦੋ ਨਹੀਂ ਬਾਈ ਜੀ ਜਾਣ ਦੋ ਪੰਜ ਦਿੱਤੇ ਆ ਬਹੁਤਾ ਰਗੜਾ ਲੱਗਣਾ ਇਦਾਂ ਦਾ ਕਰਿਆ ਕਰ ਇਹਨੇ ਨਹੀਂ ਦਿੰਦਾ ਕੋ ਪਿੱਛੋਂ ਵਸੀ ਵੇ ਆ ਜੀ ਕੋਈ ਨਹੀਂ ਜਾਣ ਦੋ ਜਾਣ ਅਜੇ ਵਸੀ ਕੱਚੀ ਹੈ ਕੋਈ ਸੇ ਟਾਈਮ ਵੀ ਲੈ ਜਾਣਾ ਕਾ ਸੰਭਾਲ ਕਰ ਕੋਈ ਜੇਗੀ ਤਾਂ ਉਹਨੇ ਜਿੰਨੀ ਸਾਹ ਨੂੰ ਉਹਨੇ ਵਸੀ 60000 ਦੀ ਵਿਕਦੀ ਹੈ ਝੁੱਕੀ ਹੋਈ ਚਲ ਛੱਡ ਦੋ ਕਿਨੇ 3 ਛੱਡਦਾ ਮੈਂ 42 ਦੀ ਦਾ 1000 ਹੋ ਜਾਣ ਦੋ 41 ਦੀ ਇਹਨੇ ਦੀ ਲਈ ਚਲ ਗਏ ਨੇ ਇਹ ਵੀ ਕੱਪੜੇ ਆ ਇਹ ਵੀ ਕੱਪੜਾ ਇਹ ਕੱਪੜ ਜਰਸੀ ਭਾਜੀ ਸੂਆ ਜੀ ਦੂਸਰਾ ਭਾਜੀ ਦੂਸਰਾ ਸੂਆ ਗਰੰਟੀ ਤੇ ਚੈੱਕ ਕਰੋ ਜੀ ਇਹ ਵੀ ਆ ਦੇਖੋ ਜਰਸੀ ਤੂੰ ਭਰਾ ਲਾਸਟ ਵਾਲਾ ਪੀਸ ਰ ਜਰਸੀ ਫੋਜੀ ਸਾਰੇ ਕੱਢ ਮਾਰੀ ਆ ਜਰਸੀ ਜ਼ਰੂਰ ਇੱਕ ਅਦੇ ਸੀ ਜਾਂ ਮਿਲ ਜਾਂਦੀ ਆ ਸਸਪੈਂਸ ਪੈ ਗਿਆ ਹੁਣ ਰੇਡ ਵੇਖੋ ਕੀ ਕਰਦੇ ਫੋਜੀ ਸਾ ਸਸਪੈਂਸ ਜੇ ਪੈ ਗਿਆ ਕਾਮਾ ਇਹ ਰੇਡ ਫੋਜੀ ਸਾਰੇ ਕਿੰਨਾ ਕਰ ਦਿੰਦਾ ਰੇਡ ਸੰਦੀਪ ਸਿੰਘ ਜਿੰਨਾ ਮਰਜ਼ੀ ਕਰਾ ਲਾ ਜਰਸੀ ਦੀ ਇੰਨੀ ਡਿਮਾਂਡ ਪਰ ਹੈ ਪੰਜਾਬ ਵਾਲੀ ਆ ਪੰਜਾਬ ਆਂਦ ਵੀਰੇ ਆਂਦ ਹਿਮਾਚਲ ਵਾਲੀ ਕੋ ਕਹਿ ਦੇ ਵੇਖੋ ਮਿੱਛੇ ਉਹਦੇ ਪੂਰਾ ਥਾਣਾ ਇਹ ਦੇਖੋ ਫੋਜੀ ਸਾ ਵੇਖੋ ਠੀਕ ਆ ਚਲੋ ਜਾਣ ਦੋ ਸੀਲੀ ਤੇ ਜਰਸੀ ਦੀ ਹੁੰਦੀ ਹੁੰਦੀ ਤੁਹਾਨੂੰ ਉਹ ਤਾਂ ਫਿਰ ਜਰਸੀ ਦਾ ਪਰ ਤਾਂ ਜਰਸੀ ਦੀ ਜਰਸੀ ਹੈ ਵੇਖੋ ਨੋਲਾ ਲੱਗੀਆਂ ਇਹਨੇ ਮਸ਼ੀਨ ਇਹ ਸੁਣਾ ਨਹੀਂ ਦੱਸ ਦੇਣਾ ਵੇਖੋ ਇੱਥੋਂ ਤੱਕ ਵਸੀ ਦਾ ਲੇਵਾ ਆਉਣਾ ਆਣਾ ਆਣਾ ਜੀ ਆ ਜਿਹੜੀਆਂ ਮਣਕਣੇ ਜੇ ਲੱਗੀਆਂ ਹੁੰਦੀਆਂ ਤੇ ਬਿਲਕੁਲ ਵਸੀ ਭਰ ਕੇ ਸੀ ਬੋਲੋ ਫੋਜੀ ਸਰ ਲਾਸਟ ਵਾਲਾ ਵੀ ਸਾ ਜਾਣ ਦੋ ਟਾਈਮ ਫਰੀ ਦੱਸ ਦੇਣਾ ਹਾਂਜੀ ਮੈਨੂੰ ਵੀ ਪਤਾ ਲੱਗਣ ਡਿਆ ਗਾਹਕ ਨੂੰ ਪਤਾ ਲੱਗੇ ਨਾ ਲੱਗੇ ਤੇ ਲੰਪੀ ਸਕਿਨ ਦੇ ਦਾਣੇ ਪਿਛਲੇ ਸੂਏ ਹਾਂ ਪਿਛਲੇ ਸੂਏ ਦੇ ਜਿਹੜੀ ਗੱਲ ਕਰ ਦੇਣੀ ਸੱਚੀ ਕਰ ਹਾਂਜੀ ਹਾਂਜੀ ਗਾਹਕ ਸਾਈ ਪਾ ਦੇ ਮੁਰਕੇ ਦੱਸੀ ਉਹ ਨਹੀਂ ਵਜਾ ਠੀਕ ਆ ਦਾਣੇ ਹੈਗੇ ਨੁਕਸ ਕੋਈ ਨਹੀਂ ਕੋਈ ਜ਼ਖਮ ਨਹੀਂ ਹੈਗਾ ਕੋਈ ਵਿੱਚ ਉਹਦੇ ਸੋਇਆ ਵੀ ਨਹੀਂ ਜ਼ਖਮ ਜਾਪੂ ਮੁੱਲ ਸੰਦੀਪ ਸਿੰਘ ਦਾ ਕਰ ਲਈਆਂ ਮਸ਼ੀਨ ਦਾ 45000 ਤੇ 40 ਦੀ ਆਣਾ ਕਰ ਦੋ ਹੀ ਜਾਣ ਦੋ 36000 ਦੀ ਜਾਣ ਦੋ ਕੁਛ ਲਾਸਟ ਸਾਹਿਬ ਚਲੋ ਬੜਾ ਕੀਤਾ ਹੀ ਨਹੀਂ ਆਪਾਂ ਚਲੋ ਦੇਖੋ ਜੀ ਆ ਪਸ਼ੂ ਬਾਈਏ ਕੋਲ ਜੀ ਚੈੱਕ ਕਰਕੇ ਮੇਰੇ ਵੀ ਤਸੱਲੀ ਨਾਲ ਪੂਰਾ ਚੈੱਕ ਕਰਕੇ ਲੈ ਜਾਣਾ ਭਾਈ ਜੀ ਬਿਲਕੁਲ ਬਿਲਕੁਲ ਸੰਦੀਪ ਸਿੰਘ ਦੂਜੀ ਗੱਲ ਇਹ ਮਾਲ ਜਿਹੜਾ ਨਾ ਮੁੱਲ ਲੈਂਦਾ ਮੁੱਲ ਲੈਂਦਾ ਜਦੋਂ ਗੇਟੋਂ ਬਾਹਰ ਹੋ ਗਿਆ ਸਾਡੀ ਜ਼ਿੰਮੇਵਾਰੀ ਜੀ ਚਲੋ ਮੈਂ ਜਿਹੜੀ ਜੇ ਗੱਲ ਕਹਿਣੀ ਆਓ ਦੋ ਟਾਈਮ ਚੋ ਮੇਰੇ ਕੋਲ ਰਹੋ ਤਿੰਨ ਟਾਈਮ ਚੋ ਗੱਬਣ ਨੂੰ ਵੀ ਪਾਸ ਕਰੋ ਸੂਈ ਨੂੰ ਵੀਡੀਓ ਕਾਲ ਤੇ ਚਵਾ ਲਓ ਬਿਲਕੁਲ ਜੀ ਚੋ ਕੇ ਲੈ ਜਾਓ ਭਰਾਵਾ ਇਹ ਰੱਬ ਦੇ ਰੰਗ ਆ ਸਾਡੇ ਦੋ ਗਾਵਾਂ ਸੰਦੀਪ ਸਿੰਘ ਖਰਾਬ ਗਿਆ 53 ਦੀ ਲਈ 47 ਦੀ ਲਈ ਲੱਖ ਰੁਪਏ ਦੀ ਇਸ ਵੀਡੀਓ ਜੀ ਪਈਆਂ ਗਾਵਾਂ ਵਿਖਾ ਦੇ ਭਾਵੇਂ ਨਹੀਂ ਹੋਏ ਹੋਏ ਫਰਕ ਬੜੇ ਗਾਵਾਂ ਖਰਾਬ ਹੋਈਆਂ ਕੋਈ ਗੱਲ ਨਹੀਂ ਯਾਰ ਆਪਾਂ ਲੈ ਆਏ ਪਿੱਛੇ ਤੋਂ ਰੋਣ ਕੀ ਪਤਾ ਰੱਬ ਦੇ ਰੰਗ ਆ ਚਲੋ
ਬੋਲੋ ਨੰਬਰ ਨੰਬਰ ਸੰਦੀਪ ਸਾਹਿਬ 98141478121 ਪਿੰਡ ਆਪਣਾ ਤਰੀਆ ਜ਼ਿਲ੍ਹਾ ਅੰਮ੍ਰਿਤਸਰ ਤੇ ਫੌਜੀ ਕਰਕੇ ਤੇ ਸਾਰਿਆਂ ਨੂੰ ਪਤਾ ਹੈ ਗਾਵਾਂ ਵਾਲਾ ਹੈ ਚਾਹਤਾ ਬਾਕੀ ਇੰਨੀਆਂ ਬੇਨਤੀਆਂ ਵੀ ਵਧੀਆ ਵਧੀਆ ਕਮੈਂਟ ਹਾਂਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਹਾਂਜੀ 6 ਲੱਖ ਪੂਰਾ ਹੋਵੇ ਤੇ ਅਸੀਂ ਚਲੋ ਕੇਕ ਭਾਵੇਂ ਨਾ ਕੱਟੀਏ ਪ੍ਰਸ਼ਾਦ ਪ੍ਰਸ਼ੂਦ ਕਰਾਵਾਂਗੇ ਜਰੂਰ ਕਿਤੇ ਕੋਈ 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 ਭਾਵੇਂ ਨਾ ਦੇ ਸੰਦੀਪ ਸਾਹਿਬ ਨੂੰ ਮੱਥਾ ਟਿਕਾਵਾਂਗੇ ਸਾਡੇ ਲਾਗੇ ਇਤਿਹਾਸੀ ਗੁਰਦੁਆਰਾ ਚਲੋ ਠੀਕ ਬਾਕੀ ਕੋਈ ਗਲਤੀ ਹੋਈ ਨਹੀਂ ਨਾ ਭਰਾਵਾ ਹਾਂਜੀ ਮਾਫ ਕਰਿਆ ਕਰੋ ਜੇ ਤੁਸੀਂ ਫੋਨ ਕਰਦੇ ਜੇ ਨਹੀਂ ਚੁੱਕਿਆ ਜਾਂਦਾ ਤਾਂ ਵੀ ਮਾਫੀ ਜੇ ਕੋਈ ਨੁਕਸ ਬਕਸ ਵੀ ਹੈਗਾ ਚਲੋ ਆਪਾਂ ਕੰਪਰੋਮਾਈਜ਼ ਕਰਦੇ ਆ ਹਾਂਜੀ ਜਿੰਨੇ ਕਿ ਜੋਗੇ ਹੈਗੇ ਜਰੂਰ ਕਰਾਂਗੇ ਕਰਾਂਗੇ ਬਿਲਕੁਲ ਜੀ ਭੈਣ ਭਰਾ ਦਾ ਨੁਕਸਾਨ ਹੈ ਉਹਦਾ ਵੀ ਝੱਲੀਦਾ ਵੀ ਚਲ ਯਾਰ ਜ਼ਰੂਰੀ ਆ ਜ਼ਰੂਰੀ ਭਾਜੀ ਪੈਸੇ ਖਰਚੇ ਅਸੀਂ ਮੋੜ ਲਿਆ ਮਾਲ ਪਰ ਉਹਨੇ ਵੀ ਪੈਸੇ ਖਰਚੇ ਕੋਈ ਨਾ ਕੋਈ ਤਾਂ ਮਾਨ ਤੜ ਲਵੇ ਜੇ ਫੇਰ ਵੀ ਕੋਈ ਗਲਤੀ ਹੋ ਗਈ ਤੇ ਮਾਫੀ ਬਖਸ਼ਿਓ ਸਤਿ ਸ਼੍ਰੀ ਅਕਾਲ।